जलंधर दे विच डीएवी कॉलेज दे कोल फायरिंग दी घटना सामने आई है। दो गुटां दे दरमियान झगड़ा होया जिस दे बाद इत्थे गोली चल गई जिहदे करके काफी ज्यादा हड़कंप मच गया। पुलिस दे वल्लों भी घटना दी जांच कीती जा रही है। दसदी कि एक शख्स जो डीएवी कॉलेज दे फिजियोथैरेपी डिपार्टमेंट दे विच जॉब करदा है उसकी कई दिनों तो एक होर शख्स दे नाल लड़ाई झगड़ा चल रहा सी। जदों देर रात वह होस्टल विच सी तां उदों ही फोन के उपर उसकी किसी बंदे दे नाल बहस हुई। दोहां ने एक रेस्टोरेंट के बाहर मिलन का प्लैन बनाया जिसके चलते दोवें आपो अपने समर्थकों नूं लैके उत्थे पहुँच गए। काफ़ी ज़्यादा तकरार हुई, झड़प हुई, तो इस दे बाद इत्थे फायरिंग की गल सामने आ रही है कि इत्थे गोली भी चलाई गई जिहदे बाद कुछ लोग इत्थों फरार होण दे विच कामयाब हो गए। जबकि एक शख्स ने दस्सिया कि उसने नज़दीकी जो CIA पुलिस स्टेशन है उसके विच वड़ के अपनी जान बचाई। फिलहाल पुलिस के वलों पूरी घटना की जांच की जा रही है। पुलिस ने गोली चलन की पुष्टि नहीं की है। भाई मेरा सीनियर है कि साहिल सिद्धू नाम का भाई, अज तो साल सवा साल पहले उन्हें सानू पहले कॉलेज भी बदनाम किया चंगी तरह। रैगिंग टाइप साडे नाल सीन होया जी, प्रोपर रैगिंग तो नहीं कह सकते उन्हें, बट रैगिंग ही सी। डीएवी बाहर आ जो डीएवी को आए नी गए, मुड़ गए वापस घंटा सवा घंटे बाद फोन आया उन्हों का ਕਹਿੰਦੇ ਐਮ ਟੂ ਦੇ ਕੋਲ ਆ ਜਾਓ। ਅਸੀਂ ਐਮ ਟੂ ਦੇ ਕੋਲ ਗਏ ਹਾਂ, ਅਸੀਂ ਮੋਟਰਸਾਈਕਲਾਂ ਦਾ ਹੌਲੀ ਕੀਤਾ ਤੇ ਉਹਨਾਂ ਨੇ ਸਾਡੇ ਤੇ ਫਾਇਰ ਕਰਤਾ ਜੀ, ਤੇ ਅਸੀਂ ਨਾਲ ਦੇ ਨਾਲ ਪੁਲਿਸ ਸਟੇਸ਼ਨ ਚਲੇ ਗਏ ਜੀ। ਕੀ ਮੰਗ ਕਰਦੇ ਹੋ? ਅਸੀਂ ਆਪਦੀ ਸੇਫਟੀ ਦੀ ਮੰਗ ਕਰਦੇ ਹਾਂ ਜੀ। ਕੱਲ ਨੂੰ ਸਾਨੂੰ ਕੁਛ ਵੀ ਹੋ ਜਾਂਦਾ ਉਹਦਾ ਜ਼ਿੰਮੇਵਾਰ ਸਿਰਫ ਤੇ ਸਿਰਫ ਸਾਹਿਲ ਸਿੱਧੂ ਹੈ ਜੀ। ਸਾਡੀ ਸੇਫਟੀ ਸਾਨੂੰ ਸਾਡੀ ਸੇਫਟੀ ਚਾਹੀਦੀ, ਸਾਡੇ ਘਰਦਿਆਂ ਨੇ ਇੱਥੇ ਸਾਨੂੰ ਪੜ੍ਹਨ ਲਈ ਭੇਜਿਆ ਜੀ। ਜੇ ਸਾਡੀ ਪੜ੍ਹਾਈ 'ਚ ਸਾਡੀ ਸੇਫਟੀ ਨਾ ਹੋਈ ਤਾਂ ਕੀ ਫਾਇਦਾ ਹੋਇਆ ਜੀ ਉਸ ਚੀਜ਼ ਦਾ? ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਅਨਿਕੇਤ ਹੈ ਜੀ। ਕੋਈ ਆਪਸ ਵਿੱਚ ਇਹਨਾਂ ਦਾ ਤਕਰਾਰ ਨਹੀਂ ਹੋਇਆ, ਕੋਈ ਲੜਾਈ ਝਗੜਾ ਆਪਸ ਵਿੱਚ ਨਹੀਂ ਹੋਇਆ ਕੋਈ ਵੀ। ਮੌਕਾ ਦੇਖਿਆ ਇਹਨਾਂ ਦੇ ਮੋਬਾਈਲ ਫੋਨ ਵਗੈਰਾ ਨੋਟ ਕਰ ਲਿਆ, ਮਾਰਨਿੰਗ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਦੇਖਣਗੇ। ਸਰ ਦੱਸਿਆ ਜਾ ਰਿਹਾ ਮੌਕੇ 'ਤੇ ਗੋਲੀ ਚੱਲਣ ਦੀ ਵੀ ਗੱਲ ਸਾਹਮਣੇ ਆ ਰਹੀ, ਕਿਉਂਕਿ ਮੁੰਡੇ ਦੱਸ ਰਹੇ ਨੇ ਕਿ 30-40 ਮੁੰਡੇ ਜਿਹੜੇ ਨੇ ਫਗਵਾੜੇ ਮਤਲਬ ਜਿੱਦਾਂ ਕਹਿ ਲਓ ਕਿ ਟਰੈਪ ਲੱਗਾ ਸੀਗਾ, ਅਤੇ ਦੋ ਮੁੰਡਿਆਂ ਨੂੰ ਸੱਦਦੇ ਨੇ, ਅਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਮਗਰ ਵੀ ਆਇਆ ਗਿਆ HMV ਤੱਕ, ਸਾਡੇ ਦੇ ਪਿੱਛੋਂ ਗੋਲੀ ਵੀ ਚਲਾਈ ਗਈ। ਉਹ ਵੈਰੀਫਾਈ ਕੀਤਾ ਗਿਆ ਸਰ? ਜਿੰਨੇ ਤੱਕ ਕੋਈ ਵੈਰੀਫਾਈ ਨਹੀਂ ਹੁੰਦਾ, ਕਲੀਅਰ ਨਹੀਂ ਹੁੰਦਾ, ਉਹਨੇ ਜਦੋਂ ਤੱਕ ਕੁਝ ਨਹੀਂ ਕਿਹਾ ਜਾ ਸਕਦਾ। ਸਰ ਕਹਿੰਦੇ ਸਾਲ ਪਹਿਲਾਂ ਮੁੰਡੇ ਸਾਡੇ ਨਾਲ ਰੈਗਿੰਗ ਹੋਈ ਆ, ਉਸ ਤੋਂ ਬਾਅਦ ਕਹਿੰਦੇ ਸਾਲ ਬਾਅਦ ਆਪਾਂ ਕਹਿੰਦੇ ਉਸ ਤੋਂ ਬਾਅਦ ਹੁਣ ਫੋਨ ਆਉਣ ਦਿਆ ਇਹਦਾ। ਜਿੰਨੀ ਦੇਰ ਤੱਕ ਕੋਈ ਕੰਪਲੇਂਟ ਨਹੀਂ ਕਰਦਾ ਉਨੀ ਦੇਰ ਤੱਕ ਕੁਝ ਨਹੀਂ ਕਿਹਾ ਜਾ ਸਕਦਾ। ਕੋਈ ਰੈਗਿੰਗ ਹੋਈ ਆ ਜਾਂ ਕਿਸੇ ਨਾਲ ਕੋਈ ਧਮਕੀ ਮਿਲੀ ਆ ਜਾਂ ਕੋਈ ਗੱਲਬਾਤ ਹੋਈ ਆ, ਹੁਣ ਕੰਪਲੇਂਟ ਸਾਹਮਣੇ ਆਈ ਆ, ਨਾ ਵੈਰੀਫਾਈ ਕਰਾਂਗੇ ਜੋ ਗੱਲ ਸਾਹਮਣੇ। ਸਰ ਮੌਕੇ ਤੇ ਲੜਕੀਆਂ ਵੱਲੋਂ ਕੀ ਬਿਆਨ ਕਰੇਗੇ? ਗੋਲੀ ਚੱਲੀ ਹੈ, ਉਹ ਕੌਣ ਵਿਅਕਤੀ ਹੈ ਤੇ ਕੀ ਕਰਦੇ ਹੋ? ਇਹ ਸਟੂਡੈਂਟ ਨੇ ਫਿਜ਼ੀਓਥੈਰੇਪੀ ਆਰਿਆਵਾਦੀ ਕਾਲਜ ਦੇ। ਇਹਨਾਂ ਨੇ ਆਪਸ ਵਿੱਚ ਦੱਸਿਆ ਵੀ ਝਗੜਾ ਝੁਗੜਾ ਆਪਸ ਵਿੱਚ ਹੋਇਆ, ਬਾਕੀ ਮਾਰਨਿੰਗ ਵੈਰੀਫਾਈ ਕਰਦੇ। ਕਿਹੜੀ ਜਗ੍ਹਾ ਤੇ ਸਰ ਵਾਰਦਾਤ ਹੋਈ ਹੈ? ਸਾਰੀ ਜਲੰਧਰ ਤੋਂ ਵਿਨੇ ਸ਼ਰਮਾ ਦੀ ਰਿਪੋਰਟ।